ਕੀ ਹਾਲ ਚਾਲ ਆ ਤੇ ਮਿੱਤਰੋ ਕਿੱਦਾਂ ਸਾਰੇ ਮਿੱਤਰੋ ਹੋਪ ਕਰੋ ਕੱਪੜੇ ਕਰ ਲਏ ਚੇਂਜ ਤੇ ਮਿੱਤਰੋ ਚਲੋ ਦੱਸਦੇ ਆ ਤੁਹਾਨੂੰ ਕੀ ਕਰਨਾ ਚਲੋ ਦੱਸਣੇ ਕਿਹੜੀ ਚੀਜ਼ ਹੈ ਤੇ ਮਿੱਤਰੋ ਇਹ ਹੈ ਚੀਜ਼ ਮਿੱਤਰੋ ਇਹਦਾ ਨਾਂ ਆ ਟਰਬੋ ਸਾਊਂਡ ਕਹਿੰਦੇ ਟਰਬੋ ਦੀ ਕਮੀ ਕੱਢਦੀ ਆ ਚਲੋ ਦੇਖਣੇ ਆ ਲਾ ਕੇ ਦੱਸਣੇ ਨਾਲੇ ਤੁਹਾਨੂੰ ਕਰਦੇ ਕਰਤੀ ਹੈ ਦੇਖੀ ਲਈ ਲੱਗਦਾ ਇੰਨੀ ਕੁ ਵਾਈ ਕਰੇਗੀ ਮਿੱਤਰੋ ਸਲਫ ਮਾਰ ਦਿੰਨੇ ਆ ਕਰੀ ਉਧਰ ਦੇਖੀ ਦੇਖਦੇ ਆ ਕੀ ਬਣਦਾ ਮਿੱਤਰੋ ਟੈਸਟਿੰਗ ਕਰਕੇ ਦੱਸਦੇ ਆ ਤੁਹਾਨੂੰ ਜਾਣ ਦੇ